अस्सलामुअलैकुम, सत श्री अकाल ते नमस्कार। जिवें कि तुहानूं पता ही है कि असीं हर वीक माइंड एंड बॉडी प्रोग्राम लैके हाज़र हुंदे हाँ। ये माइंड एंड बॉडी जिहड़ा प्रोग्राम है BNC मैडिकल सेंटर के ताबन दे नाल असीं पेश करते हैं। BNC मैडिकल सेंटर है कि पहला BNC मैडिकल सेंटर ब्रैम्पटन दे विच जिहड़ियां दो रोड्स ने, एक नूं आपां ब्रैमली कहने आ, दूसरी नूं कंट्री साइड कहने आ, जिथे वो दोनों मिलदियां ने अंग्रेजी च उहनूं आपां इंटरसैक्शन कहने आ। सो ब्रैमली अते कंट्री साइड दी इंटरसैक्शन दे उत्ते ਇਹ ਸਾਡਾ BNC ਮੈਡੀਕਲ ਸੈਂਟਰ ਹੈ। ਇਸੇ ਕਰਕੇ ਦਾ ਨਾਮ ਰੱਖਿਆ BNC, ਬ੍ਰੈਮਲੀ ਐਂਡ ਕੰਟਰੀ ਸਾਈਡ ਦੇ ਨਾਮ ਦੇ ਉੱਤੇ ਅਸੀਂ BNC ਰੱਖ ਲਿਆ। ਸੋ ਇਹ ਮੈਡੀਕਲ ਜਿਹੜਾ ਸੈਂਟਰ ਹੈ, ਇਹਦੇ ਵਿੱਚ ਪਹਿਲੀ ਵਾਰ ਤੁਸੀਂ ਸ਼ਾਇਦ ਹੈਰਾਨ ਹੋਵੋਗੇ ਕਿ ਪਹਿਲੀ ਵਾਰ ਬਰੈਂਪਟਨ 'ਚ ਲੈ ਲਓ, ਤੁਸੀਂ ਮਿਸੀਸਾਗਾ ਲੈ ਲਓ, ਇਟੋਬੀਕੋ ਲੈ ਲਓ, ਔਰੰਜਵਿਲ ਲੈ ਲਓ, ਜਿੱਥੇ ਮਰਜੀ ਪਹਿਲੀ ਵਾਰ ਇੰਨੀਆਂ ਜ਼ਿਆਦਾ ਇੱਕੋ ਛੱਤ ਦੇ ਥੱਲੇ ਜਿਹੜੀਆਂ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ। ਮਸਲਨ ਫਿਜ਼ੀਓਥੈਰੇਪੀ ਤੇ ਕੈਰੋਪ੍ਰੈਕਟਰ ਨਾਲ ਸੰਬੰਧਿਤ ਹਰ ਤਰ੍ਹਾਂ ਦੀ ਸਰਵਿਸ ਹੈ ਉੱਥੇ। ਅਰਜੈਂਟ ਕੇਅਰ ਹੈ, ਫੈਮਿਲੀ ਪ੍ਰੈਕਟਿਸ ਹੈ, ਵਾਕ ਇਨ ਕਲੀਨਿਕ ਹੈ। 4 ਸਾਡੇ ਕੋਲੇ फैमिली डॉक्टर्स ने, 2 लेडीज़ ने, 2 मेल डॉक्टर ने, 2 पंजाबी हिंदी उर्दू बोलते हैं, चारों ऑफ कोर्स इंग्लिश का बोलते ही ने। सो ये जो साडा मैडिकल सेंटर है, ये अर्जेंट केयर क्यों कहता, क्योंकि जे तुहानूं नॉन लाइफ थ्रैटनिंग कोई प्रॉब्लम है, जे तुसीं हॉस्पिटल दे विच जे तां हैगी लाइफ थ्रैटनिंग, फिर तां 911 तुहानूं घुमाउणा पएगा। मेक श्योर जे नहीं, फॉर एग्जाम्पल छोटी मोटी सट लग गई, थोड़ी छोटी जी कोई एलर्जी आ गई या कोई फ्रैक्चर हो गया, फिर उत्थे तुसीं हॉस्पिटल जाके 7-8 घंटे वेट करन नालों तुसीं साडे कोले आ सकदे हो BNC अर्जेंट केयर दे विच, जिथे होपफुली विदिन एन आवर और सो तुहाडी जिहड़ियां प्रॉब्लम सॉल्व कीतियां जांदियां ने। इस तो इलावा जे कोई एलर्जी टेस्ट होगी, साडी जिहड़ी ब्लड लैब देखो बड़ी मजेदार गल है। ब्लड लैब हफ्ते दे 7 दिन खुलदी है, सवेरे 9 बजे शुरू हो जाती है, 7 दिन खुलदी है। इस तो इलावा की है उहदे उत्थे तुहानूं हर वक्त 2 डॉक्टर एक शिफ्ट दे विच मिलदे ने, जिहदे नाल अगे साडी जिहड़ी वेटिंग पीरियड सी 3-4 घंटे सी, हुण घट के पिछले 1 महीने तो बिटवीन 1 आवर और मैक्सिमम 2 आवर तक हो गई। ते डॉक्टर साहब नूं असीं रिक्वेस्ट भी की है, डॉक्टर अंकुश गोयल नूं। सो मेरे ख्याल च अप्रैल दे विच सैटरडे ते संडे टाइम वधाउण लई भी सोच रहे हैं, ताकि हरेक बंदे नूं असीं हर नॉट एवरीबॉडी कोशिश करिए कि जिन्ने मैक्सिमम होर भी बंदे अकोमोडेट करने हैं वो कर सकीए। इस तो इलावा साडे कोल IDA फार्मेसी है। IDA फार्मेसी भी 365 ते 365 दिन खुलदी है। ਇਹਦਾ ਮਤਲਬ ਹੈ ਕਿ ਜਦੋਂ ਲੌਂਗ ਵੀਕਐਂਡ ਹੈ, ਕੋਈ ਛੁੱਟੀਆਂ ਹੁੰਦੀਆਂ ਨੇ, ਹੁਣ ਈਸਟਰ ਆਊਗੀ ਨਾ ਅਪ੍ਰੈਲ ਦੇ ਵਿੱਚ, ਈਸਟਰ ਨੂੰ ਬਹੁਤ ਕੀ 90% 99% ਹੀ ਕਲੀਨਿਕਸ ਬੰਦ ਹੋਣਗੇ, ਪਰ ਸਾਡੀ ਇਹ ਅਰਜੈਂਟ ਕੇਅਰ ਤੇ फार्मेसी खुली रहती है। ਇਹਦੀ ਖਾਸੀਅਤ ਇਹ ਹੈ ਫਾਰਮੇਸੀ ਦੀ ਕਿ ਤੁਹਾਨੂੰ ਘਰੋਂ ਤੁਹਾਨੂੰ ਆਉਣ ਦੀ ਲੋੜ ਨਹੀਂ, ਤੁਸੀਂ ਫੋਨ ਕਰੋ, ਇਹ ਘਰੋਂ ਤੁਹਾਡੀ ਪਰਚੀ ਜਿਹਨੂੰ ਪ੍ਰਸਕ੍ਰਿਪਸ਼ਨ ਕਹਿੰਦੇ ਆ ਉਹ ਚੱਕ ਕੇ ਲਿਆ ਕੇ ਦਵਾਈ ਤੁਹਾਨੂੰ ਡਿਲੀਵਰ ਕਰ ਦਿੰਦੇ। ਪਿਕਅਪ ਐਂਡ ਡਿਲੀਵਰੀ ਇਹ ਸਾਰੀ ਫ੍ਰੀ ਹੈ। ਇਸ ਤੋਂ ਇਲਾਵਾ ਅਸੀਂ ਕਾਉਂਸਲਿੰਗ ਦੀਆਂ ਵੀ ਸਰਵਿਸਿਜ਼ ਦਿੱਤੀਆਂ ਨੇ। ਡਾਕਟਰ ਫੈਨੀ ਜਿਹੜੇ ਕਿ ਖੁਦ MD ਨੇ, ਕੈਨੇਡੀਅਨ ਅਤੇ ਅਮਰੀਕਨ, ਉਹਨਾਂ ਨੇ ਸਾਰੇ ਜਿਹੜੇ ਉਹਨਾਂ ਦੇ ਲਾਇਸੈਂਸਿੰਗ ਲਈ ਰੈਜ਼ੀਡੈਂਸੀ ਲਈ ਐਗਜ਼ਾਮ ਹੁੰਦੇ ਨੇ ਉਹ ਸਾਰੇ ਕਲੀਅਰ ਕੀਤੇ ਨੇ, ਪਰ ਉਹਨਾਂ ਨੇ ਆਪਣਾ ਮਾਈਂਡ ਚੇਂਜ ਕਰ ਲਿਆ ਕਾਉਂਸਲਿੰਗ ਕਰਨ ਲਈ। ਦੈਨ ਸ਼ੀ ਡਿਡ ਹਰ ਮਾਸਟਰਸ ਇਨ ਕਾਉਂਸਲਿੰਗ ਸਾਈਕੋਲੋਜੀ ਉੱਥੇ ਨੇ। ਸੋ ਕਾਉਂਸਲਿੰਗ ਕੀ ਹੈ, ਇਹ ਵੀ ਪਹਿਲੀ ਵਾਰ ਹੈ ਕੁਛ ਹੱਥ ਲੈ। ਜੇ ਤੁਹਾਨੂੰ ਡਿਪਰੈਸ਼ਨ ਰਹਿੰਦਾ ਹੈ, ਕੋਈ ਐਂਗਜ਼ਾਇਟੀ ਹੈ, ਸੁਸਾਈਡਲ ਆਉਂਦੇ ਨੇ, ਕੋਈ ਫੈਮਿਲੀ ਦੇ ਵਿੱਚ ਪ੍ਰੋਬਲਮ ਹੈ, ਲੜਾਈ ਝਗੜੇ ਰਹਿੰਦੇ ਨੇ, ਕੋਈ ਡਾਈਵੋਰਸ ਹੋ ਗਿਆ, ਕੋਈ ਲਵ ਦਾ ਚੱਕਰ ਹੈ, ਕੋਈ ਸਕੂਲ ਦੇ ਵਿੱਚ ਬੁਲਿੰਗ, ਲੋਕ ਫਨ ਕਰਦੇ ਨੇ, ਲੋਕ ਬੱਚੇ ਬੋਲਦੇ ਨਹੀਂ ਜਾਂ ਟੂ ਮੱਚ ਬੋਲਦੇ ਨੇ, ਉਹ ਕੀ ਹੁੰਦਾ ਜੇ ਤੁਸੀਂ ਦਵਾਈਆਂ ਖਾਓਗੇ ਉਹਦੇ ਸਾਈਡ ਇਫੈਕਟ ਨੇ। ਪਰ ਜਿਹੜੀ ਕਾਉਂਸਲਿੰਗ ਹੈ ਪ੍ਰੋਫੈਸ਼ਨਲ ਹੈ, ਇਹ ਗੱਲਬਾਤ ਕਰਕੇ ਤੁਹਾਡੀ 1-2-4 ਸੀਟਿੰਗ ਦੇ ਵਿੱਚ ਗੱਲਬਾਤ ਕਰਕੇ ਉਹ ਤੁਹਾਡੇ 'ਚ ਬੂਸਟ ਕਰਦੇ ਨੇ, ਤੁਹਾਡੇ 'ਚ ਕੌਨਫੀਡੈਂਸ ਪੈਦਾ ਕਰਦੇ ਨੇ, ਜਿਹਦੇ ਨਾਲ ਕਿ ਤੁਸੀਂ ਆਪਣੇ ਆਪ ਨੂੰ ਮਹਿਸੂਸ ਕਰਦੇ ਹੋ ਸੋ ਵਾਟ, ਮੈਂ ਠੀਕ ਹਾਂ, ਮੈਂ ਕਿਉਂ ਨਹੀਂ ਫੇਸ ਕਰ ਸਕਦਾ। ਸੋ ਇਸ ਕਰਕੇ ਕਾਉਂਸਲਿੰਗ ਦੀ ਅੱਜ ਦੇ ਜ਼ਮਾਨੇ 'ਚ ਬੜੀ ਜ਼ਰੂਰਤ ਹੈ। ਕਿਸੇ ਡਾਕਟਰ ਕੋਲੋਂ ਤੁਹਾਨੂੰ ਰੈਫਰਲ ਲੈਣ ਦੀ ਲੋੜ ਨਹੀਂ, ਸਿੱਧੇ ਆ ਸਕਦੇ ਹੋ। ਵੈਸੇ ਵੀ ਆਪਾਂ ਬੱਚਿਆਂ ਤੇ ਲੱਖ 2 ਲੱਖ 4 ਲੱਖ ਜਿੱਥੇ ਵੀ ਕਹਿੰਦੇ ਆ ਵੀ ਇੰਡੀਆ 'ਚ ਫਲਾਣਾ ਬਾਬਾ ਬੈਠਾ ਹੈ, ਪਾਕਿਸਤਾਨ 'ਚ ਫਲਾਣਾ ਸੰਤ ਮਹਾਤਮਾ ਬੈਠਾ, ਉਹਦੇ ਕੋਲ ਜਾਓ ਠੀਕ ਹੋ ਜੂਗੀ। ਉਹਨੇ ਕਰਨਾ ਤਾਂ ਠੀਕ ਹੁੰਦਾ, ਨੁਕਸਾਨ ਕਰ ਲੈਣੇ ਆ ਕਿਉਂਕਿ ਪ੍ਰੋਫੈਸ਼ਨਲ ਤਾਂ ਹੁੰਦੇ ਨਹੀਂ, ਤੁੱਕਾ ਮਾਰਦੇ ਨੇ। ਸੋ ਇੱਥੇ ਜੇ ਤੁਸੀਂ ਆਓਗੇ $500-400 ਤੁਹਾਡੀ ਪ੍ਰੋਬਲਮ ਸੋਲਵ ਹੋ ਜੇ, ਸੋ ਫਿਰ ਹੋਰ ਕੀ ਚਾਹੁੰਦੇ ਆ। ਜਦੋਂ ਆਪਾਂ ਬਾਲ ਕਟਾਉਣ ਜਾਂਦੇ ਆ, ਕੋਈ ਬਿਊਟੀ ਪਾਰਲਰ ਤੇ ਜਾਂਦੇ ਆ, ਉੱਥੇ $10-20 ਦਾ ਟਿਪ ਦੇ ਆਉਂਦੇ ਆਪਾਂ, ਉਦੋਂ ਤਾਂ ਆਪਾਂ ਕਦੇ ਪਰਵਾਹ ਨਹੀਂ ਕਰਦੀ। ਪਰ ਜਦ ਬੱਚਿਆਂ ਦੇ ਖਰਚ ਕਰਨਾ ਹੁੰਦਾ ਉਦੋਂ ਆਪਾਂ ਕਹਿੰਦੇ ਆਪਾਂ ਪੈਸਾ ਨਹੀਂ ਖਰਚਣਾ। ਸੋ ਇਹ ਤਾਂ ਆਪਣੀ ਮਰਜ਼ੀ ਹੈ ਕਿਸ ਤਰ੍ਹਾਂ ਆਪਾਂ ਸੋਚਦੇ ਹਾਂ। ਮੇਰੇ ਖਿਆਲ ਦੇ ਵਿੱਚ ਬੱਚਿਆਂ ਤੋਂ ਜ਼ਿਆਦਾ ਜ਼ਰੂਰੀ ਕੋਈ ਨਹੀਂ। ਜੇ ਤੁਹਾਡਾ $500-700 ਦੇ ਕੇ 2-4 ਮੀਟਿੰਗਾਂ ਕਰਨ ਨਾਲ ਪ੍ਰੋਬਲਮ ਸੋਲਵ ਹੋ ਜੇ, ਤੇ ਤੁਸੀਂ ਜ਼ਰੂਰ BNC ਮੈਡੀਕਲ ਸੈਂਟਰ ਦੇ ਵਿੱਚ ਜਾ ਕੇ
ਕਾਉਂਸਲਿੰਗ ਦੀਆਂ ਸਰਵਿਸਿਜ਼ ਡਾਕਟਰ ਫੈਨੀ ਗੋਇਲ ਕੋਲ ਲਓ। ਇਸ ਤੋਂ ਇਲਾਵਾ ਮੈਨੂੰ ਪਤਾ ਮੈਂ ਥੋੜਾ ਜਿਹਾ ਲੰਬਾ ਬੋਲ ਰਿਹਾ ਇਹਦੇ ਉੱਤੇ, ਪਰ ਮੈਂ ਤੁਹਾਨੂੰ BNC ਮੈਡੀਕਲ ਸੈਂਟਰ ਦੇ ਬਾਰੇ ਦੱਸਣਾ ਚਾਹੁੰਦਾ ਸੀ। ਇਸ ਤੋਂ ਇਲਾਵਾ ਸਾਡੇ ਕੋਲ ਐਨਕਾਂ ਦੀ ਦੁਕਾਨ ਹੈ ਜਿਹਨੂੰ ਕਿ BNC ਵਿਜ਼ਨ ਸੈਂਟਰ ਕਹਿੰਦੇ ਆ। ਉੱਥੇ ਸਾਡੇ ਕੋਲ ਹਰ ਪ੍ਰਕਾਰ ਦੀਆਂ ਬ੍ਰਾਂਡਡ ਤੇ ਨਾਨ ਬ੍ਰਾਂਡਡ ਐਨਕਾਂ ਮਿਲਦੀਆਂ ਨੇ। 3 ਇੰਪੋਰਟੈਂਟ ਗੱਲਾਂ ਨੇ। ਨੰਬਰ 1 ਪ੍ਰਾਈਸ ਗਰੰਟਿਡ। ਜੋ ਤੁਸੀਂ ਪੁੱਛੋਗੇ ਤੁਸੀਂ ਸਟੋਰਾਂ ਨਾਲ ਜਿੱਥੇ ਮਰਜ਼ੀ ਕੰਪੇਅਰ ਕਰ ਲਓ, ਤੁਸੀਂ ਕਾਫੀ ਪੈਸੇ ਸੇਵ ਕਰੋਗੇ। ਮੈਂ ਹੁਣ ਇਹ ਨਹੀਂ ਕਹਿੰਦਾ 50% ਹੈ, 60 ਹੈ, 100% ਹੈ, ਬਾਈ 1 ਗੈਟ 2 ਫ੍ਰੀ, 1 ਬਾਈ ਗੈਟ 2 ਫ੍ਰੀ, 3 ਫ੍ਰੀ, 4 ਫ੍ਰੀ। ਇਹ ਥੀਸ ਆਰ ਆਲ ਬਿਜ਼ਨਸ ਟ੍ਰਿਕਸ। ਦੇਖਣੇ ਹੈ ਸਾਡੀ ਜੇਬ ਚੋਂ ਕਿੰਨੇ ਪੈਸੇ ਜਾਂਦੇ ਨੇ, ਤੁਹਾਨੂੰ ਗਰੰਟਿਡ ਪੈਸੇ ਜਿਹੜੇ ਸੇਵ ਹੋਣਗੇ। ਨੰਬਰ 1। ਨੰਬਰ 2, ਜੋ ਸਾਡੀ ਕੁੜੀ ਉੱਥੇ ਸਿੰਥੀਆ ਕਹਿੰਦੀ ਹੈ ਕੌਮਾ ਐਂਡ ਫੁੱਲ ਸਟਾਪ। ਇਹ ਨਹੀਂ ਵੀ ਜੇ ਤੁਹਾਨੂੰ $10 ਛੱਡਤੇ ਤਾਂ ਫਿਰ ਕੁਆਲਿਟੀ ਘਟਾ ਦਿਓ, ਤੁਹਾਨੂੰ ਤਾਂ ਪਤਾ ਨਹੀਂ ਹੈ ਕੁਝ। ਉਹ ਬੇਈਮਾਨੀ ਵਾਲੀ ਆਦਤ ਨਹੀਂ ਰੱਖੀ ਅਸੀਂ। ਤੀਸਰੀ ਗੱਲ, ਹਸਪਿਟੈਲਿਟੀ ਉੱਥੇ ਪੱਕੀ ਹੋਊਗੀ। ਤੁਸੀਂ ਆਓ, ਐਨਕਾਂ ਲਾਓ ਨਾ ਲਓ, ਡਜ਼ਨਟ ਮੈਟਰ, ਤੁਹਾਡੀ ਇੱਜ਼ਤ ਮਾਨ ਕੀਤੀ ਜਾਊਗੀ। ਚਾਹ ਕੌਫੀ ਅਸੀਂ ਹਰ ਵਕਤ ਪੁੱਛਦੇ ਜਦੋਂ ਮਰਜ਼ੀ ਆਓ। ਸੋ ਇਹ ਜਿਹੜੀਆਂ ਸਾਰੀਆਂ ਸੇਵਾਵਾਂ ਨੇ, 4 ਆਈ ਡਾਕਟਰ ਨੇ, ਤੁਸੀਂ ਜਦੋਂ ਮਰਜ਼ੀ ਆ ਕੇ ਅਪਾਇੰਟਮੈਂਟ ਵੀ ਬਣਾ ਸਕਦੇ ਹੋ। ਸੋ ਇਹ ਜਿਹੜੀਆਂ ਸਾਰੀਆਂ ਸਰਵਿਸਿਜ਼ ਨੇ BNC ਮੈਡੀਕਲ ਸੈਂਟਰ ਦੇ ਤਾਬਨ ਦੇ ਨਾਲ ਅਸੀਂ ਪੇਸ਼ ਕਰਦੇ ਹਾਂ। ਇਹ ਜਿਹੜਾ ਸਾਡਾ ਪ੍ਰੋਗਰਾਮ ਹੈ, ਫੋਨ ਨੰਬਰ ਹੈਗਾ 2895690124252627 0124 0125 0126 0127। ਲਾਸਟ ਵੀਕ ਸਾਡੇ ਨਾਲ ਡਾਕਟਰ ਸੋਨਾਲੀ ਬਾਂਸਲ ਇੰਗਲੈਂਡ ਤੋਂ ਆਏ ਸੀ। ਉਹਨਾਂ ਨੇ ਸ਼ੂਗਰ ਦੇ ਉੱਤੇ ਬੜੀ ਡਿਟੇਲ ਦੇ ਵਿੱਚ ਡਿਸਕਸ ਕੀਤੀ ਸੀਗੀ। ਅੱਜ ਸਾਡੇ ਨਾਲ ਡਾਕਟਰ ਅੰਕੁਸ਼ ਗੋਇਲ ਜਿਹੜੇ ਕਿ BNC ਅਰਜੈਂਟ ਕੇਅਰ ਦੇ ਹੈੱਡ ਨੇ। ਬਾਕੀ ਵੀ 3 ਡਾਕਟਰ ਹੋਰ ਨੇ, ਇਹ 4 ਡਾਕਟਰ ਨੇ ਉੱਥੇ। ਸੋ ਉਹ ਸਾਡੇ ਨਾਲ ਸਟੂਡੀਓ ਦੇ ਨੇ ਤੇ ਅਸੀਂ ਅੱਜ ਅਲਰਜੀ ਦੇ ਉੱਤੇ ਗੱਲ ਕਰਾਂਗੇ। ਸੋ ਬਿਫੋਰ ਆਈ ਸਟਾਰਟ ਦ ਟੌਪਿਕ, ਲੈਟ ਮੀ ਵੈਲਕਮ ਡਾਕਟਰ ਅੰਕੁਸ਼। ਡਾਕਟਰ ਅੰਕੁਸ਼, ਵੈਲਕਮ ਹੀਅਰ। ਥੈਂਕ ਯੂ। ਓਕੇ, ਤੁਸੀਂ ਮੈਨੂੰ ਦੱਸੋਗੇ ਕਿ ਅਲਰਜੀ ਕਹਿੰਦੇ ਕਿਹਨੂੰ ਨੇ ਪਹਿਲਾਂ? ਓਕੇ, ਬੇਸਿਕਲੀ ਇਹਦਾ ਡੈਫੀਨੇਸ਼ਨ ਕੀ, ਆਪਾਂ ਹਮੇਸ਼ਾ ਡੈਫੀਨੇਸ਼ਨ ਬਾਰੇ ਗੱਲ ਕਰਦੇ ਹੁੰਦੇ ਹਾਂ। ਤੇ ਇਹਦਾ ਡੈਫੀਨੇਸ਼ਨ ਹੈਗਾ ਵੀ ਰਿਮੈਂਬਰ ਜਦੋਂ ਵੀ ਆਪਾਂ ਕੋਈ ਵੀ ਚੀਜ਼ ਖਾਂਦੇ ਆ ਪੀਂਦੇ ਆ, ਔਰ we're in the forest, ਕੋਈ ਵੀ something goes into our body through our nose, through our mouth, wherever, basically it's okay, है ना। पर जे अपने immune system ने ये चीज़ ਨੂੰ recognize ਕੀਤਾ ਵੀ ਇਹ foreign substance है, नहीं ठीक, then our immune system can mount an allergic response. So अपना immune system is like our, like ਜਿੱਦਾਂ army ਹੁੰਦੀ ਹੈ of a nation, है ना। ਜੇ ਕੋਈ ਗਲਤ ਬੰਦਾ ਆ ਗਿਆ, they will stop it. Same with the body. ਜੇ ਆਪਣੇ immune system ਨੂੰ ਲੱਗਿਆ ਕੋਈ ਚੀਜ਼ ਹੈਗੀ ਜਿਹਦੇ ਤੋਂ ਆਪਾਂ allergy ਹੈਗੀ ਹੈ, then it might cause an allergic reaction. So the definition of allergy is you ingest some substance, either ਆਪਾਂ ਉਹਨੂੰ ਚੀਜ਼ ਨੂੰ ਖਾਂਦੇ ਆ or we inhale it, something like this, and our body for whatever reason, we don't know why, thinks it's foreign substance, and then it releases some antibodies, some immune system, and then you have an allergic response. We're going to talk about the symptoms ਵਗੈਰਾ ਕੀ ਹੁੰਦੇ ਆ, but that's an allergy. ਇਹ allergy ਹੈ। ਓਕੇ, ਸੋ ਮੈਨੂੰ ਇਹ ਪਤਾ ਲੱਗਿਆ ਵੀ ਅਸੀਂ ਅੱਜ ਦੇ ਕੈਨੇਡੀਅਨ ਸਿਸਟਮ ਦੇਖੀ, ਇੰਡੀਆ ਦੇ ਵਿੱਚ ਵੀ ਹੁੰਦੀਆਂ ਨੇ, ਪਰ ਕਿਉਂਕਿ ਉੱਥੇ ਕੋਈ ਉਹਨਾਂ ਦੀ ਨੌਲੇਜ ਹੀ ਕੋਈ ਨਹੀਂ, ਅਵੇਅਰਨੈਸ ਕੋਈ ਨਹੀਂ। ਲੋਕ ਕਹਿੰਦੇ ਨੇ ਡਾਕਟਰ ਕੋਲ ਲੈ ਜਾਓ, ਡਾਕਟਰ ਨੇ ਚੁੱਪ ਕਰਕੇ ਪਰਚੀ ਲੈ ਕੇ ਦਵਾਈ ਦੇ ਦੇਣ, ਉਹਨਾਂ ਨੂੰ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ। ਸੋ ਕਈ ਵਾਰੀ ਡੈਥ ਵੀ ਹੋ ਜਾਂਦੀ ਨੇ। ਪਰ ਕੈਨੇਡਾ ਵਿੱਚ ਅਕਸਰ ਸੁਸਾਇਟੀ ਵਿੱਚ ਅੱਜ ਕੱਲ੍ਹ ਸੁਣਨ ਨੂੰ ਬੜਾ ਮਿਲਦਾ ਹੈ। ਪਹਿਲਾਂ ਅੱਜ ਤੋਂ 15-20 ਸਾਲ ਪਹਿਲਾਂ ਕਿਸੇ ਨੇ ਸੁਣਿਆ ਨਹੀਂ ਸੀਗਾ ਕਿ ਪੀਨਟ ਅਲਰਜੀ ਵੀ ਹੁੰਦੀ ਹੈ, ਮੂੰਗਫਲੀ ਤੋਂ ਅਲਰਜੀ ਹੋ ਸਕਦੀ ਹੈ, ਪੀਨਟ ਬਟਰ ਤੋਂ ਹੋ ਸਕਦੀ ਹੈ। ਉਦੋਂ ਬਹੁਤ ਮੇਰੇ ਖਿਆਲ 0.001% ਲੋਕਾਂ ਨੂੰ ਦੀ, ਹੁਣ ਲੋਕਾਂ ਦੇ ਵਿੱਚ ਆਉਣ ਲੱਗ ਗਈ। ਅੱਗੇ ਜਹਾਜ਼ ਦੇ ਵਿੱਚ ਪੀਨਟਸ ਵਗੈਰਾ ਡਰਾਈ ਫਰੂਟਸ ਮਿਲਦੇ ਸੀ, ਹੁਣ ਇਸੇ ਕਰਕੇ ਜਦੋਂ ਆਪਾਂ ਹਵਾਈ ਸਫ਼ਰ ਸ਼ੁਰੂ ਕਰਦੇ ਹਾਂ, ਐਰੋਪਲੇਨ ਜਾਂਦੇ ਹਾਂ, ਉੱਥੇ ਵੀ ਉਹਨਾਂ ਨੇ ਬੰਦ ਕਰਤੀਆਂ। ਤੇ ਕਿਸੇ ਨੂੰ ਪੀਨਟ ਤੋਂ ਹੈ, ਕਿਸੇ ਨੂੰ ਕਾਜੂ ਤੋਂ ਹੈ, ਕਿਸੇ ਨੂੰ ਬਦਾਮ ਤੋਂ ਹੈ, ਕਿਸੇ ਨੂੰ ਕੇਲੇ ਤੋਂ ਅਲਰਜੀ ਹੈ, ਕਿਸੇ ਨੂੰ ਵੀਟ ਤੋਂ ਹੈ। ਮੈਨੂੰ ਪਤਾ ਕਿ ਸਾਡੇ ਫਰੈਂਡ ਸੀਗੇ, ਉਹ ਕਹਿੰਦੇ ਸੀ ਵੀ ਮੱਕੀ ਨਹੀਂ ਖਾਣੀ ਜੀ, ਚਾਵਲ ਨਹੀਂ ਖਾਣੇ ਤਾਂ ਬੈ ਹੈ, ਪਰ ਉਹਨਾਂ ਦਾ ਭਾਰ ਘਟੀ ਜਾਂਦਾ ਸੀ। ਜਦੋਂ ਉਹਨਾਂ ਨੇ ਟੈਸਟ ਕਰਾਏ ਸਾਡੇ ਕੋਲ ਤਾਂ ਪਤਾ ਲੱਗਿਆ ਵੀ ਇਹ ਜਿਹੜੀ ਚੀਜ਼ ਕਹਿੰਦੇ ਨਾ ਮਾੜੀ ਹੈ, ਇਹੀ ਚੰਗੀ ਹੈ। ਸੰਪਤੀ ਕਣਕ ਜਿਹੜੀ ਖਾਂਦੇ ਉਹਦੇ ਨਾਲ ਤੁਹਾਡਾ ਭਾਰ ਘਟ ਰਿਹਾ, ਕਣਕ ਤੋਂ ਅਲਰਜੀ ਹੈ। ਸੋ ਅਣਗਿਣਤ ਤਰ੍ਹਾਂ ਦੀਆਂ ਅਲਰਜੀਜ਼ ਇੱਥੇ ਹੋ ਗਈਆਂ ਨੇ। ਆਪਾਂ ਨੂੰ ਸੀਰੀਅਸ ਹੋਣ ਦੀ ਲੋੜ ਹੈ। ਇਹ ਨਾ ਸੋਚੋ ਵੀ ਮਾੜਾ ਧੱਫੜ ਜੇ ਪੈ ਗਏ ਜਾਂ ਕੁਝ ਹੋਰ ਹੋ ਗਿਆ ਤੇ ਲਾ ਲਓ ਤੇਲ, ਲਾ ਲਓ ਉਹ ਲਾ ਲਓ, ਉਹਨੂੰ ਸੀਰੀਅਸ ਲਾਓ, ਦੇਖੋ ਅਲਰਜੀ ਕੀ ਹੈ। ਸੋ ਡਾਕਟਰ ਸਾਹਿਬ ਤੁਸੀਂ ਦੱਸੋਗੇ ਵੀ ਇਹਦੀ ਕੀ ਡਾਇਗਨੋਸ ਕੀ ਹੈ? So we're going to talk about what is the diagnosis of allergies, है ना। ਆਪਾਂ diagnose ਕਿੱਦਾਂ ਕਰੀਦੇ ਆ। So remember there's 2 ways to diagnose. ਇੱਕ ਤਾਂ clinical history ਦੇ ਨਾਲ ਆਪਾਂ diagnose ਕਰ ਸਕਦੇ ਆ। So we ask the symptoms, ਕਿਹੜੇ symptoms ਹੈਗੇ ਆ patient ਨੂੰ, and the typical symptoms of allergy, 2 ਤਰ੍ਹਾਂ ਦੀ allergy, ਇੱਕ ਤਾਂ food allergy ਜਿਹਦੇ ਬਾਰੇ ਤੁਸੀਂ ਗੱਲ ਕੀਤਾ। So a patient eats a specific food, whether it be like some type of peanut or any other type of food, and
and then they have an allergy symptoms. So ਉਹਦੇ symptoms typically ਇੱਕ ਤਾਂ ਇਹ ਆ ਵੀ they may have vomiting, they may have tongue or lip swelling, they may have hives ਜਿਹੜੇ ਧੱਫੜ ਕਹਿੰਦੇ itchy rash, and they may even have diarrhea, and ਜਿਹੜਾ worst symptom ਆ ਉਹਦਾ choking, they may have choking or wheezing. ਇਹ ਇਹਦੇ symptoms ਆ. Now the other thing is ਜੇ patient ਸਾਡੇ ਕੋਲ ਆਉਂਦਾ ਉਹ ਕਹਿੰਦੇ ਆ ਵੀ we had these symptoms, then pretty much we know you had an allergy. But to diagnose it for sure, we do an allergy test. ਤੇ ਇਹਦੇ ਬਾਰੇ ਮੈਂ ਇੱਕ ਮਿੰਟ ਗੱਲ ਕਰਨਾ ਚਾਹੁੰਦਾ because a lot of patients ਉਹ ਸਾਡੇ clinic ਆਉਂਦੇ ਉਹ ਕਹਿੰਦੇ ਵੀ ਮੈਂ ਕਦੇ ਕਰਾਇਆ ਨਹੀਂ allergy test, ਜੋ ਮੈਨੂੰ ਵੀ ਕਰਾ ਦਿਓ, ਪਰ ਤੁਹਾਨੂੰ ਫਾਇਦਾ ਨਹੀਂ unless ਤੁਹਾਨੂੰ allergy ਕੋਈ ਚੀਜ਼ ਤੋਂ ਹੋਈ ਜਿੰਨਾ ਚਿਰ symptom ਨਹੀਂ ਨਜ਼ਰ ਆਉਂਦੇ ਟੈਸਟਿੰਗ ਕਰਾਉਣਾ yeah ਕੋਈ ਫਾਇਦਾ ਨਹੀਂ because ਜੇ ਮੈਂ ਹੁਣ ਤੁਹਾਡੀ you remember maybe I told you in the past one time ਮੈਂ ਕੋਈ ਇੱਕ time ਬੇਸਨ ਆਪਣੇ skin ਤੇ ਲਾਇਆ right, ਉਹਦੇ ਤੋਂ ਮੈਨੂੰ I got hives, ਫਿਰ ਅਸੀਂ ਡਾਕਟਰ ਕੋ ਗਏ, ਅਸੀਂ ਕਿਹਾ ਤਾਂ ਬੇਸਨ ਖਾਈ ਜਾਂਦੇ ਇਹਨੂੰ ਫਿਰ ਇਹਦੀ ਵੀ ਐਲਰਜੀ ਸ਼ੁਰੂ ਹੋ ਗਈ, ਉਹ ਕਹਿੰਦੇ ਹਾਂ ਇਹ ਨਾ ਕਦੇ ਖਾਈਓ ਇਹਦੇ ਤੇ ਐਲਰਜੀ ਹੈ, but then ਮੈਂ ਕੁਦਰਤੀ ਗਲਤੀ ਨਾਲ ਇੱਕ ਵਾਰੀ ਬੇਸਨ ਖਾ ਲਿਆ and I was fine. And so I always tell patients, je tanu symptom we can do an allergy test, but if you don't have it and you do it, for example je main toda hun kita maybe ode chahunga tanu kelean to allergy hai, par tusi kiya main to kele roz khana main theek hai, but that's the problem, kei vari you get a false positive result. So not everybody should do it unless they have a symptom of allergy. And jehde main symptom tanu dasse I'm going to just replay them for you. Remember, the typical allergy symptoms are itchy eyes, itchy nose, watery eyes, watery nose, then you can have tongue or lip swelling, jeev de vi kharaj ho sakdi hai, sometimes you get hives, thufford, sometimes you vomit, and sometimes you may have diarrhea, and jehdi worst allergy hai onu assi anaphylaxis kehne ha jide waste epipen di lod hondi hai, and that would be associated with like choking, wheezing idda. Okay, so ਪਿਆਰੇ ਦਰਸ਼ਕੋ ਜਿਵੇਂ ਕਿ ਡਾਕਟਰ ਗੋਇਲ ਨੇ ਦੱਸਿਆ ਵੀ ਇਹਦੀਆਂ ਨਿਸ਼ਾਨੀਆਂ ਕੀ ਨੇ, ਐਲਰਜੀ ਬੜੀ ਸੀਰੀਅਸ ਗੱਲ ਹੈ, ਦੋ ਗੱਲਾਂ ਇਹਨਾਂ ਨੇ ਬੜੀਆਂ ਕੰਮ ਦੀਆਂ ਦੱਸੀਆਂ। ਨੰਬਰ 1, ਜੇ ਤੁਹਾਨੂੰ ਕੋਈ ਐਲਰਜੀ ਤੁਹਾਡੀ ਕੋਈ ਰਿਐਕਸ਼ਨ ਨਹੀਂ ਹੋਇਆ ਐਵੇਂ ਟੈਸਟ ਨਾ ਕਰਾਉਂਦੇ ਫਿਰੋ, ਉਹ ਸਾਨੂੰ ਕਈ ਵਾਰੀ ਕਿ ਜਿਹਨੂੰ ਕਹਿੰਦੇ ਨੇ ਵੀ ਚੱਕਰ ਚ ਪਾ ਆਉਂਦੇ ਨੇ ਵੀ ਜੇ ਟੈਸਟ ਕਰਾਏ ਤਾਂ 100% ਨਹੀਂ ਹੁੰਦੇ, ਕਈ ਵਾਰੀ ਤੁਹਾਨੂੰ ਤੁਸੀਂ ਕੇਲਾ ਜਿਵੇਂ ਇਹਨਾਂ ਨੇ ਦੱਸਿਆ ਵੀ ਬੇਸਨ ਡਾਕਟਰ ਸਾਹਿਬ ਕਹਿੰਦੇ ਸੀਗੇ ਵੀ ਬੇਸਨ ਖਾਂਦੇ ਸੀਗੇ ਅਚਾਨਕ ਖਾ ਲਿਆ ਤਾਂ ਅਸੀਂ ਉਹ ਡਾਕਟਰ ਉਹਦੇ ਟੈਸਟ ਦੇ ਵਿੱਚ ਆ ਵੀ ਖਾਣਾ ਨਹੀਂ ਚਾਹੀਦਾ ਉਹਦਾ ਰਿਐਕਸ਼ਨ ਹੈ, ਪਰ ਜੋ ਕਿ ਖਾਂਦੇ ਰਹੀ ਇਸ ਤਰੀਕੇ ਦੇ। ਸੋ ਜਦੋਂ ਤੁਹਾਨੂੰ ਕਦੇ ਪ੍ਰੋਬਲਮ ਆ ਜਾਏ ਫੇਰ ਹੀ ਕਰਾਓ, ਐਵੇਂ ਕਰਾਉਣ ਦੀ ਲੋੜ ਨਹੀਂ। ਨੰਬਰ 1 ਨੰਬਰ 2 ਇਹਦੀਆਂ ਨਿਸ਼ਾਨੀਆਂ ਜਿਹੜੀਆਂ ਦੱਸੀਆਂ ਜਿਹੜੀਆਂ ਕਿ ਇੰਪੋਰਟੈਂਟ ਨੇ ਵੀ ਨੱਕ ਚੱਲਣ ਲੱਗ ਜਾਏ, ਅੱਖਾਂ 'ਚੋਂ ਪਾਣੀ ਆ ਜਾਏ, ਵੋਮਟਿੰਗ ਆਉਣੀ ਸ਼ੁਰੂ ਹੋ ਜਾਏ, ਜਾਂ ਹਾਈਵਸ ਧੱਫੜ ਜਿਹਨੂੰ ਕਹਿੰਦੇ ਬਣਨੇ ਸ਼ੁਰੂ ਦੇ, ਜਾਂ ਸਾਹ ਲੈਣਾ ਔਖਾ ਹੋ ਜਾਏ, ਉਹ ਫਿਰ ਸੀਰੀਅਸ ਗੱਲਾਂ ਨੇ, ਉਦੋਂ ਫਿਰ ਟੈਸਟ ਕਰਾਓ ਤੇ ਡਾਕਟਰ ਕੋਲ ਜਾਓ, ਟੇਕ ਇਟ ਸੀਰੀਅਸ। ਸੋ ਇਹ ਬੜੀ ਇੰਪੋਰਟੈਂਟ ਅਸੀਂ ਟੌਪਿਕ ਤੇ ਗੱਲ ਕਰਦੇ ਜਿਹੜੇ ਕਿ ਆਮ ਲੋਕਾਂ ਨੂੰ ਹੋ ਰਹੀ ਹੈ। ਸੋ ਇਹਨੂੰ ਹੋਰ ਡਿਟੇਲ ਦੇ ਵਿੱਚ ਡਾਕਟਰ ਅੰਕੁਸ਼ ਗੋਇਲ ਦੱਸਣਗੇ, ਬਟ ਅਸੀਂ ਛੋਟੀ ਜਿਹੀ ਇੱਕ ਬ੍ਰੇਕ ਲੈਣੇ, ਡੋਂਟ ਗੋ ਅਵੇ। ਥੈਂਕ ਯੂ। ਓਕੇ, ਵੈਲਕਮ ਬੈਕ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਆ ਕਿ ਅਸੀਂ ਵੈਰੀ ਇੰਪੋਰਟੈਂਟ ਟੌਪਿਕ ਐਲਰਜੀ ਦੇ ਉੱਤੇ ਗੱਲਬਾਤ ਕਰ ਰਹੇ ਹਾਂ। ਐਲਰਜੀ ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ। ਐਲਰਜੀ ਸਾਨੂੰ ਕਿਸੇ ਫੂਡ ਤੋਂ ਹੁੰਦੀ ਹੈ, ਮਸਲਨ ਨਟਸ ਤੋਂ ਹੋ ਸਕਦੀ ਹੈ, ਬਦਾਮ ਹੈ, ਕਾਜੂ ਹੈ, ਮੂੰਗਫਲੀ ਹੈ, ਪੀਨਟ ਬਟਰ ਹੈ, ਇਸ ਤਰ੍ਹਾਂ ਫਰੂਟ ਤੋਂ ਵੀ ਹੋ ਜਾਂਦੀ ਹੈ, ਕੇਲੇ ਤੋਂ ਹੋ ਜਾਂਦੀ ਹੈ, ਕਿਸੇ ਨੂੰ ਔਰੇਂਜ ਤੋਂ ਹੋ ਸਕਦੀ ਹੈ, ਕਿਸੇ ਨੂੰ ਕਣਕ ਤੋਂ ਹੋ ਸਕਦੀ ਹੈ। ਸੋ ਇਸੇ ਤਰ੍ਹਾਂ ਸੀਜ਼ਨਲ ਐਲਰਜੀਜ਼ ਵੀ ਨੇ। ਸੀਜ਼ਨਲ ਐਲਰਜੀ ਜਿਵੇਂ ਘਾਹ ਦੇ ਉੱਤੇ ਹੁਣ ਆਪਣੇ ਕੈਨੇਡਾ 'ਚ ਨਾ ਹੁਣ ਜੋ ਗਰਮੀਆਂ ਆਉਣਗੀਆਂ ਹੁਣ ਮਹੀਨੇ 2 ਮਹੀਨੇ ਤੱਕ, ਉਦੋਂ ਆਪਾਂ ਸਪਰੇਅ ਕਰਦੇ ਹਾਂ, ਪੀਲੇ ਫੁੱਲ ਜੇ ਘਾਹ ਤੇ ਆ ਜਾਂਦੇ ਨੇ, ਤੇ ਉਹਦੇ ਨਾਲ ਕੀ ਹੈ ਬੱਚਿਆਂ ਨੂੰ ਜਿਹੜੇ ਬੱਚੇ ਨੇ ਜਾਂ ਸਿਆਣੇ ਵੀ ਨੇ, ਈਵਨ ਮੈਂ ਸਿਆਣਿਆਂ ਨੂੰ ਵੀ ਦੇਖਿਆ ਜਿਹੜੀ ਵੱਡੀ ਉਮਰ ਦੇ ਬੰਦੇ ਨੇ ਉਹਨਾਂ ਨੂੰ ਸਾਹ ਲੈਣਾ ਔਖਾ ਹੋ ਜਾਂਦਾ, ਅੱਖਾਂ 'ਚੋਂ ਪਾਣੀ ਚੱਲਦਾ, ਨੱਕ 'ਚੋਂ ਪਾਣੀ ਜਾਂਦਾ, ਇਹ ਸਾਰੀਆਂ ਐਲਰਜੀਜ਼ ਨੇ। ਸੋ ਡਾਕਟਰ ਸਾਹਿਬ ਤੁਸੀਂ ਮੈਨੂੰ ਪਲੀਜ਼ ਸੀਜ਼ਨਲ ਐਲਰਜੀ ਦੇ ਬਾਰੇ ਵੀ ਦੱਸੋਗੇ ਕੁਝ ਵੀ ਕਿਸ ਤਰ੍ਹਾਂ? Basically, so remember ਦੋ ਤਰ੍ਹਾਂ ਦੀ ਮੇਨ ਐਲਰਜੀ ਹੈ ਜਿਹੜੇ ਸੀਜ਼ਨਲ ਐਂਡ ਫੂਡ, ਜਿਹਦੇ ਬਾਰੇ ਤੁਸੀਂ ਯੂ ਵਰ ਟਾਕਿੰਗ ਅਬਾਊਟ ਜਿਹੜੀ ਲਾਈਕ ਗਲੂਟਨ ਔਰ ਕਣਕ ਤੋਂ ਐਲਰਜੀ ਹੈ, ਉਹਦੇ ਬਾਰੇ ਨਹੀਂ ਆਪਾਂ ਗੱਲ ਕਰਨੀ because that's actually a different type of allergy। ਜਿਹੜੇ ਇਹ
allergies it's a specific antibody IgE, it releases histamine, कोई chemical ਹੁੰਦਾ अपने body ਦੇ ਵਿੱਚ, ਤਾਂ ਹੀ ਅਸੀਂ usually allergy ਦੇ management ਵਾਸਤੇ antihistamines ਦਿੰਦੇ ਆ. So basically ਜਿਹੜੇ food allergy ਹੈ ਤੇ seasonal allergy. So remember ਇੱਕ ਤਾਂ food ਹੁੰਦਾ we eat it, ਇੱਕ ਹੁੰਦਾ seasonal ਦਾ ਮਤਲਬ ਆ ਵੀ it happens in the season, there's specific things and those generally things are like grass, trees, weeds, ragweeds, cockroach, dust mite, dogs, cats. And in the seasonal type of allergy ਦੋ ਤਰ੍ਹਾਂ ਦੀ ਹੈ. ਇੱਕ ਤਾਂ patient ਕਹਿੰਦੇ ਵੀ ਮੈਨੂੰ ਜਦੋਂ ਵੀ ਮੌਸਮ change ਹੁੰਦਾ ਉਦੋਂ ਸ਼ੁਰੂ ਹੁੰਦੀ ਹੈ, and then there's some people that have it all year round ਪੂਰਾ ਸਾਲ. And so ਇਹਦਾ diagnosis currently ਅਸੀਂ allergy test ਕਰਦੇ ਆ. Then there's food allergy. Similar thing is you eat a specific food, you're exposed to a specific allergen and you have the specific symptoms. And then ਉਹਦੇ ਲਈ diagnosed to get a specific diagnosis ਉਹਦੇ ਵੀ ਅਸੀਂ allergy test ਕਰਦੇ ਹਾਂ. Yes. ਤੇ ਮੈਨੂੰ ਹੁਣ ਤੁਸੀਂ ਦੱਸੋਗੇ ਡਾਕਟਰ ਸਾਹਿਬ ਵੀ ਕਈ ਵਾਰੀ ਨਾ ਬੱਚੇ ਅੱਜ ਕੱਲ ਉਹਨਾਂ ਕੋਲੇ ਹਰ ਵਕਤ ਇੱਕ ਇੰਜੈਕਸ਼ਨ ਜਾਂ ਟੀਕਾ ਹੁੰਦਾ ਹੈ ਨਾ, ਜਿਹਨੂੰ ਉਹ ਮੇਰੇ ਕੋਲ ਐਪੀਪੈਨ ਕਹਿੰਦੇ ਨੇ ਨਾ, ਉਹ ਐਪੀਪੈਨ ਬੱਚੇ ਦੱਸਦੇ ਨੇ ਵੀ ਜਿਨ੍ਹਾਂ ਨੂੰ ਸੀਵੀਅਰ ਐਲਰਜੀ ਲਾਈਫ ਥ੍ਰੈਟਨਿੰਗ ਪ੍ਰੋਬਲਮ ਹੈ ਉਹ ਹਰ ਵਕਤ ਆਪਣੇ ਨਾਲ ਰੱਖਦੇ ਨੇ. ਉਹ ਬੜਾ ਡਰਾਉਣਾ ਜਿਹਾ ਲੱਗਦਾ ਕਾਫੀ ਵੱਡਾ. ਸੋ ਕੁਛ ਉਹਦੇ ਬਾਰੇ ਵੀ ਦੱਸੋਗੇ ਵੀ ਜੇ ਕੋਈ ਪ੍ਰੋਬਲਮ ਹੋ ਜੇ ਉਹਦੇ ਸਾਈਡ ਇਫੈਕਟ ਕੀ ਨੇ ਤੇ ਕਿਵੇਂ ਲਾਉਣਾ ਹੈ, ਤੇ ਕਿਤੇ ਪਾਰਟੀਕੂਲਰ ਥਾਂ ਤੇ ਲਾਉਣਾ ਵੀ ਜਿੱਥੇ ਮਰਜ਼ੀ ਲਾ ਦਿਓ, ਕਿਉਂਕਿ ਬੱਚਿਆਂ ਨੂੰ ਅਸੀਂ ਅਵੇਅਰਨੈਸ ਜ਼ਰੂਰ ਲਿਆਉਣੇ ਚਾਹੀਦੇ. ਮਾਂ-ਬਾਪ ਨੂੰ ਉਹ ਟੀਕਾ ਤਾਂ ਸੰਭਾਲ ਕੇ ਰੱਖਦੇ ਨੇ, ਜੇ ਕਿਤੇ ਲੋੜ ਪੈ ਜੇ ਫਿਰ ਉਹਨਾਂ ਨੂੰ ਪਤਾ ਨਹੀਂ ਕਿਵੇਂ ਲਾਉਣਾ, ਤੇ ਜੇ ਉਹ ਟਾਈਮ ਟੱਪ ਜੇ ਕਿਉਂਕਿ ਕੁਝ ਮਿੰਟਾਂ ਦੀ ਜਾਂ ਸੈਕਿੰਡ ਦੀ ਗੱਲ ਹੁੰਦੀ ਹੈ, ਉਹਦੇ ਬਾਰੇ ਪਲੀਜ਼ ਦੱਸਿਓ. ਜ਼ਰੂਰ. ਉਹ ਲਾਈਫ ਥ੍ਰੈਟਨਿੰਗ ਟ੍ਰੀਟਮੈਂਟ ਹੈ. ਸੋ ਇਹਦੇ ਨਾਲ ਆਪਾਂ ਟ੍ਰੀਟਮੈਂਟ ਬਾਰੇ ਗੱਲ ਕਰ ਲੈਂਦੇ ਹਾਂ ਥੋੜ੍ਹੀ ਜਿਹੀ ਐਲਰਜੀ ਬਾਰੇ. ਸੋ ਰਿਮੈਂਬਰ ਜੇ ਤੁਹਾਨੂੰ ਕੋਈ ਸੀਜ਼ਨਲ ਐਲਰਜੀ ਹੈ, ਜੇ if your symptoms are very mild like ਨੱਕ ਚੱਲਦਾ, ਅੱਖਾਂ 'ਚ ਖਾਜ ਹੁੰਦੀ, ਅੱਖਾਂ 'ਚੋਂ ਪਾਣੀ, then usually ਅਸੀਂ ਉਹ symptoms ਨੂੰ treat ਕਰਦੇ ਹਾਂ. very commonly ਤੁਹਾਨੂੰ ਪਤਾ ਹੀ ਹੈ ਕੈਨੇਡਾ 'ਚ ਲੋਕੀ ਰਿਐਕਟਿਨ ਲੈਂਦੇ ਆ, ਕਲੇਰਟਿਨ, ਬੈਨਾਡਰਲ, ਹੁਣ ਨਵੀਆਂ ਵੀ ਦਵਾਈਆਂ ਆਉਂਦੀਆਂ ਜਿਹੜੇ 2 prescription ਨਾਲ covered ਹੈਗੀਆਂ, and ਉਹਦੇ ਨਾਲ ਨੀਂਦ ਵੀ ਨਹੀਂ ਆਉਂਦੀ because the downside of these antihistamines is ਕਈ ਵਾਰੀ ਨੀਂਦ ਵੀ ਆਉਂਦੀ ਹੈ, right? So then ਉਹਦੇ ਉਸ ਤੋਂ ਇਲਾਵਾ treatment ਦੇ ਵਿੱਚ it's more like severe allergy. For example, ਜੇ ਮੈਨੂੰ peanut ਦੀ allergy ਹੈ, ਹੁਣ ਜੇ ਮੈਂ peanut ਖਾ ਲਵਾਂ, I won't just get watery eyes or itchy eyes, I will start having vomiting, ਤੇ ਜੇ if I have enough of it I'll start going into anaphylaxis, ਉਹਦਾ ਮਤਲਬ I'll start choking. So ਜੇ if you start having a serious allergy, then just antihistamine like Benadryl, it won't be enough. You might start having respiratory symptoms, then you need the EpiPen. The EpiPen ਹੈ ਕੀ ਹੈ? It's an injection, ਤੇ ਉਹਨਾਂ ਨੇ ਬਣਾਇਆ ਹੋਇਆ ਵੀ easy to use, because ਜਿਹੜੇ ਦੂਜੇ injection ਅਸੀਂ clinic ਦੇ ਵਿੱਚ ਲਾਣੇ like B12 ਉਹ ਤਾਂ ਸਾਨੂੰ ਲਾਣੇ ਪੈਂਦੇ ਆ, we have to draw it from a syringe, clean ਕਰਕੇ ਲਾਣਾ ਪੈਂਦਾ. ਜਿਹੜਾ ਇਹ ਹੈ ਇਹ easy ਹੈ ਲਾਣਾ in case you're having a serious allergy. So it has a medicine called epinephrine. And if you're having a serious allergy where your airways are constricting, this can help open them up. And the indication for to use EpiPen is, again, if you're having a serious allergy, something with choking. Generally ਜਿਹੜੇ ਅਸੀਂ medical community ਅਸੀਂ like hospital ਚ, ਮੈਂ hospital ਚ ਵੀ ਕੰਮ ਕਰਦਾ ਸੀ, emergency department ਚ ਅਸੀਂ ਪੁੱਛਦੇ ਸੀ ਵੀ which patients should we give the EpiPen to? Anybody that's having a serious allergy, tongue, lip swelling, choking, vomiting like this. And basically, so this is an injection and it has a blue cap. So it has a blue cap. They basically ਪਹਿਲੀ ਗੱਲ ਤਾਂ you should make sure it's not expired. You should make sure ਜਿਹੜਾ liquid ਹੈ ਉਹ clear ਹੈ. ਉੱਥੇ ਲਿਖਿਆ ਵੀ ਹੈ ਵੀ ਜੇ liquid if the color is changed to yellow or black or something, you should throw it out. You should always check though if your kid has an EpiPen, ਤੁਹਾਨੂੰ ਹਮੇਸ਼ਾ ਦੇਖਣਾ ਚਾਹੀਦਾ expired ਤਾਂ ਨਹੀਂ, ਤੇ ਇਹਦਾ ਰੰਗ ਠੀਕ ਹੈ. You should keep it at a room temperature, all these things. If you have to use it, you take the blue cap off, है ना, blue to the sky, and then you put the EpiPen in the side, ਜਿਹੜਾ ਆਪਣਾ ਲੱਤ upper leg on the side, thigh ਦੇ ਵਿੱਚ, and you put it in the thigh and you hold it for 10 seconds. Okay. They even you don't take your clothes off, it's okay. ਮਤਲਬ ਜੇ ਪੈਂਟ ਲਾ ਸਕਦੇ, it's better. If you can't, you don't have enough time, you should use it right away. And remember, it's a life-saving thing. So ਜੇ ਤੁਹਾਡੇ ਘਰ ਕਿਸੇ ਨੂੰ ਹੈਗੀ ਐਲਰਜੀ, everybody should know how to use it, everybody should know where it is. ਸਕੂਲ ਵੀ ਹੋਣਾ ਚਾਹੀਦਾ, ਇੱਕ ਐਕਸਟਰਾ ਆਫਿਸ ਯੂਜਲੀ ਰੱਖਦੇ ਆ. ਟੀਚਰਸ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ ਕੈਨੇਡਾ ਦੇ ਵਿੱਚ ਕਿੱਦਾਂ ਯੂਜ਼ ਕਰੀਦਾ. And you should know how to use it, when to use it, why to use it. And if you do use it, ਜੇ ਤੁਹਾਨੂੰ ਮਤਲਬ ਸੀਰੀਅਸ ਐਲਰਜੀ ਹੋ ਰਹੀ ਹੈ, ਸਿਰਫ ਯੂਜ਼ ਕਰਕੇ ਇੱਦਾਂ ਨਹੀਂ ਵੀ that's it, ਹੈ ਨਾ. You need to go to the hospital too, because ਇਹ ਖਤਰਨਾਕ ਚੀਜ਼ ਹੈ. ਜੇ ਤੁਸੀਂ ਕਈ ਵਾਰੀ ਇੱਦਾਂ ਵੀ ਹੁੰਦਾ, you use the EpiPen, everything is okay, and within 6 to 8 hours you have another reaction. So you should always have 2 EpiPens, and you should, if you use it, you should go to the hospital. Okay, so
ਪਿਆਰੇ ਦਰਸ਼ਕੋ, ਜਿਵੇਂ ਕਿ ਡਾਕਟਰ ਅੰਕੁਸ਼ ਨੇ ਦੱਸਿਆ ਹੀ ਹੈ ਕਿ ਵੀ ਐਪੀਪੈਨ ਜਿਹੜਾ ਇੰਜੈਕਸ਼ਨ ਹੈ ਉਹ ਇੱਕ ਗੱਲ ਇੰਪੋਰਟੈਂਟ ਹੈ ਵੀ ਇੰਜਨ ਵੀ ਇੱਕ ਵਾਰੀ ਖਰੀਦ ਲਿਆ, ਯੂਜ਼ਲੀ ਲੋਕ ਕੀ ਕਰਦੇ ਖਰੀਦ ਲਿਆ, ਕਹਿੰਦੇ ਹੈਗਾ ਜੀ ਸਾਡੇ ਕੋਲ ਐਪੀਪੈਨ। ਡਜ਼ਨਟ ਮੈਟਰ, ਵੈਰੀ ਸੀਰੀਅਸ ਥਿੰਗ। ਐਪੀਪੈਨ ਨੂੰ ਟਾਈਮ ਟੂ ਟਾਈਮ ਚੈੱਕ ਕਰੋ ਵੀ ਉਹਦੀ ਡੇਟ ਤਾਂ ਨਹੀਂ ਐਕਸਪਾਇਰ ਹੋ ਗਈ। ਜੇ ਆਪਣੇ ਕੋਲ ਐਪੀਪੈਨ ਹੈਗਾ ਤੇ ਡੇਟ ਐਕਸਪਾਇਰ ਹੋ ਗਈ ਫਿਰ ਕੀ ਕਰਾਂਗੇ? ਜਦੋਂ ਕਦੇ ਲੋੜ ਪੈ ਗਈ ਉਦੋਂ ਤਾਂ ਹਥਿਆਰ ਕੋਲੇ ਨਹੀਂ ਹੈ। ਸੋ ਇੱਕ ਤਾਂ ਡੇਟ ਚੈੱਕ ਕਰੋ ਤੇ ਦੂਜੀ ਗੱਲ 2 ਰੱਖੋ। ਤੀਸਰੀ ਗੱਲ ਇਹਨਾਂ ਨੇ ਇੰਪੋਰਟੈਂਟ ਦੱਸੀ ਹੈ ਵੀ ਚੰਗੀ ਗੱਲ ਹੈ ਜਿਹੜੀ ਲੱਤ ਦੇ ਪੱਟਾਂ ਦੇ ਉੱਤੇ ਲਾਉਣਾ ਹੈ ਉਹ ਆਪਣੇ ਆਪ ਹੀ ਲੱਗ ਜਾਣਾ, ਤੁਸੀਂ ਲਾਓਗੇ ਉਹ ਟਾਈਮ ਨਹੀਂ ਹੁੰਦਾ ਜ਼ਿਆਦਾ। ਤੇ ਜੇ ਤਾਂ ਤੁਸੀਂ ਪੈਂਟ ਲਾ ਲਓ ਤਾਂ ਠੀਕ ਹੈ, ਜੇ ਨਹੀਂ ਲਾਉਂਦੇ ਘਬਰਾਓ ਨਾ, ਫਟਾਫਟ ਲਾ ਦਿਓ ਕਰਾਂ ਇੰਜੈਕਸ਼ਨ ਤੇ 5-6 ਘੰਟੇ ਉਹਦਾ ਅਸਰ ਹੁੰਦਾ ਹੈ। ਤੇ ਜੇ ਤੁਹਾਨੂੰ ਲੱਗਦਾ ਫਿਰ ਰਾਈਟ ਵੇ ਇੰਜੈਕਸ਼ਨ ਲਾਉਣ ਤੋਂ ਬਾਅਦ ਵੀ ਉਹਨੂੰ ਹਸਪੀਟਲ ਜਾਂ ਐਮਰਜੈਂਸੀ ਕਿਸੇ ਕੋਈ ਡਾਕਟਰ ਹੈ ਜਿਹੜਾ ਕੋਈ ਕੁਆਲੀਫਾਈਡ ਡਾਕਟਰ ਹੈ ਉਹਦੀ ਰਾਏ ਲੈ ਲਓ। ਵੈਸੇ ਤਾਂ ਹਸਪੀਟਲ ਜਾਓ, ਤੁਹਾਡਾ ਬਚਾ ਸਕਦਾ, ਕਿਉਂਕਿ 5-6 ਘੰਟੇ ਬਾਅਦ ਹੋ ਸਕਦਾ ਫਿਰ ਰਿਐਕਸ਼ਨ ਹੋ ਜੇ। ਇਹ ਨਹੀਂ ਵੀ ਕੋਈ ਟੀਕਾ ਲਗਾ ਤਾਂ ਰਿਐਕਸ਼ਨ ਖਤਮ ਹੈ, ਰਿਐਕਸ਼ਨ ਫਿਰ ਵੀ ਹੋ ਸਕਦਾ ਹੈ। ਲਾਈਫ ਥ੍ਰੈਟਨਿੰਗ ਪ੍ਰੋਬਲਮ ਹੈ, ਇਟਸ ਅ ਵੈਰੀ ਵੈਰੀ ਸੀਰੀਅਸ ਥਿੰਗ। ਸੋ ਇੱਕ ਗੱਲ ਮੈਂ ਹੋਰ ਡਾਕਟਰ ਸਾਹਿਬ ਤੁਹਾਨੂੰ ਪੁੱਛਣੀ, ਜਿਹੜੀ ਪੀਨਟ ਬਟਰ ਹੈ, ਹਾਂਜੀ ਪੀਨਟ ਬਟਰ ਦੇ ਸਾਨੇ ਦੇਖਿਆ ਵੀ ਜਿਹੜਾ ਪੀਨਟ ਬਟਰ ਉਹਦੀ ਸਮੈਲ ਇੰਨੀ ਜ਼ਿਆਦਾ ਹੁੰਦੀ ਹੈ ਵੀ ਉਹ ਜਿਹੜੇ ਕੋਸ਼ਿਸ਼ ਕਰੋ ਵੀ ਈਵਨ ਸਕੂਲਾਂ ਦੇ ਵਿੱਚ ਵੀ ਕਹਿੰਦੇ ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਪੀਨਟ ਬਟਰ ਲੈ ਕੇ ਨਹੀਂ ਆਉਣਾ ਚਾਹੀਦਾ, ਕਿਉਂਕਿ ਜਿਹੜੇ ਬੱਚੇ ਨੂੰ ਕੋਈ ਐਲਰਜੀ ਹੈ ਪੀਨਟ ਤੋਂ ਉਹ ਲਾਈਫ ਥ੍ਰੈਟਨਿੰਗ ਪ੍ਰੋਬਲਮ ਉਹਦੇ ਨਾਲ ਹੋ ਜਾਂਦੀ ਹੈ। ਸੋ ਪੀਨਟ ਬਟਰ ਜਿਹੜਾ ਹੈਗਾ ਉਹ ਕਿਉਂ ਇੰਨਾ ਜ਼ਿਆਦਾ ਖਤਰਨਾਕ ਹੈ? ਕਿਉਂਕਿ ਅਕਸਰ ਦੇਖਿਆ ਜਾਂਦਾ ਵੀ ਜੇ ਤੁਸੀਂ ਚਮਚੇ ਨਾਲ ਵੀ ਖਾਂਦੇ ਹੋ ਤੇ ਉਹ ਚਮਚਾ ਜੇ ਧੋ ਵੀ ਲੈਣੋ ਫਿਰ ਵੀ ਕਿਸੇ ਮਤਲਬ ਕਾਰਨ ਦੇ ਉੱਤੇ ਲੱਗਿਆ ਰਹਿੰਦਾ ਨੇ, ਇੰਨਾ ਚਿਪਕ ਜਾਂਦਾ। ਇਸੇ ਤਰ੍ਹਾਂ ਹੀ ਜਿਹੜੇ ਬੰਦੇ ਪੀਨਟ ਬਟਰ ਖਾਂਦੇ ਨੇ, ਕੋਈ ਕੁਰਸੀ ਮੂਵ ਕੀਤੀ ਜਾਂ ਹੈਂਡਲ ਟੱਚ ਕੀਤਾ ਤੇ ਉਹਦੇ ਨਾਲ ਜੇ ਪੀਨਟ ਬਟਰ ਲੱਗਿਆ ਰਹਿ ਗਿਆ ਤੇ ਜਿਹੜੇ ਬੰਦੇ ਨੂੰ ਐਲਰਜੀ ਉਹਨੇ ਟੱਚ ਕਰ ਲਿਆ ਉਹਨੂੰ ਵੀ ਅਸਰ ਹੋ ਸਕਦਾ। ਸੋ ਪੀਨਟ ਬਟਰ ਇਜ਼ ਵੈਰੀ ਸੀਰੀਅਸ। ਕੁਛ ਇਹਦੇ ਬਾਰੇ ਹੋਰ ਪਲੀਜ਼? ਨਹੀਂ ਤੁਸੀਂ ਬੁੱਕ ਠੀਕ ਹੈ ਤਾਂ ਸੀਰੀਅਸ ਜ਼ਿਆਦਾ ਹੈਗਾ ਬਿਕਾਜ਼ ਇਟਸ ਵੈਰੀ ਸਟਿਕੀ ਐਂਡ ਸਮੈਲ ਵੀ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹੈ। ਐਂਡ ਆਫਟਨ ਜਿਨ੍ਹਾਂ ਨੂੰ ਪੀਨਟ ਦੀ ਐਲਰਜੀ ਹੈ ਉਹ ਜ਼ਿਆਦਾ ਸਵੇਅਰ ਹੁੰਦੀ ਹੈ। ਪੀਨਟ ਬਟਰ ਇਜ਼ ਵੈਰੀ ਕਨਸਨਟ੍ਰੇਟਡ। ਰਿਮੈਂਬਰ ਇੱਕ ਚਮਚੇ ਦੇ ਵਿੱਚ it's not like ਇੱਕ ਪੀਨਟ ਸਿਰਫ ਪਾਇਆ ਹੋਇਆ, there's a lot of peanut in there. So yeah, ਜੇ ਤੁਹਾਨੂੰ ਐਲਰਜੀ ਹੈ you should make sure be like if especially in a kid be you always read the ingredients, ਸਾਰੀਆਂ ਚੀਜ਼ਾਂ ਦੇ ingredients ਪੜ੍ਹਨੇ ਚਾਹੀਦੇ ਆ। even ਕਈ ਵਾਰੀ ਉਹ bottom 'ਚ ਲਿਖਦੇ ਆ bold letter 'ਚ ਵੀ this has nuts, ਕਈ ਵਾਰੀ ਨਹੀਂ ਵੀ ਲਿਖਦੇ। ਮੈਂ ਦੇਖਿਆ ਖੁਦ, again I told you I have an allergy, ਕਈ ਵਾਰੀ ਤਾਂ ਮੈਂ ਸਿਰਫ bottom line ਪੜ੍ਹਦਾ, ਅੱਛਾ ਇਹ ਹੈ ਨਹੀਂ ਮੈਂ ਖਾ ਲੈਣਾ, but ਕਈ ਵਾਰੀ look it's like hidden in the ingredients. You should read all the ingredients. ਸਕੂਲ ਨੂੰ ਵੀ ਪਤਾ ਹੋਣਾ ਚਾਹੀਦਾ, ਬੱਚਿਆਂ ਕੋਲ ਮੈਡੀਕਲ ਬ੍ਰੇਸਲੇਟ ਵੀ ਹੋਣੀ ਚਾਹੀਦੀ ਹੈ। ਐਂਡ ਦੈਨ ਆਈ ਨੋ ਮੇਬੀ ਲੇਟਰ ਤੁਸੀਂ ਮੈਨੂੰ ਪੁੱਛੋਗੇ ਵੀ ਇਹਦਾ ਆਪਾਂ ਕਿੱਦਾਂ ਇਹ ਠੀਕ ਵੀ ਹੋ ਜਾਂਦੀ ਹੈ ਏਜ, ਹੈ ਨਾ, ਜਦੋਂ ਬੱਚਾ ਗਰੋ ਹੁੰਦਾ ਇਹਦਾ ਕੋਈ ਲਾਈਕ ਕੀ ਮੈਂ ਆਪਾਂ ਇਲਾਜ ਵੀ ਹੈਗਾ ਕਿ ਸਿਰਫ ਜਦੋਂ ਹੋ ਗਈ ਐਪੀਪੈਨ ਤੇ ਅਵੋਇਡੈਂਸ? ਸੋ ਦੈਟਸ ਦ ਥਿੰਗ ਕਰੰਟਲੀ ਲਾਈਕ ਮਤਲਬ ਇਹ ਸਟੱਡੀਜ਼ ਵਗੈਰਾ ਕਰਦੇ ਆ ਵੀ ਡੀਸੈਂਸਿਟਾਈਜੇਸ਼ਨ। ਸੋ ਰਿਮੈਂਬਰ ਤੁਹਾਡਾ ਬਾਡੀ ਜਦੋਂ ਤੁਸੀਂ ਪੀਨਟ ਖਾਂਦੇ ਆ ਮੋਸਟ ਲੋਕਾਂ ਨੂੰ ਤਾਂ ਠੀਕ ਰਹਿੰਦਾ, ਕਈਆਂ ਨੂੰ ਐਲਰਜੀ ਹੋ ਜਾਂਦੀ ਹੈ। ਸੋ ਦੇ ਹੈਵ ਸਮ ਸਟੱਡੀਜ਼ where they're doing ਵੀ ਥੋੜਾ ਪੀਨਟ ਖਿਲਾਉਂਦੇ ਆ ਤੇ ਹੌਲੀ maybe the body gets tolerant ਹੈ ਨਾ, used to it, but ਹਾਲੇ they're not safe. So ਆਪਣੀ ਕਰਨੀ ਚਾਹੀਦੀ। stay tuned, maybe in the near future ਕੋਈ actual ਇਲਾਜ ਆ ਜਾਊਗਾ, but right now for peanut allergy there isn't. ਜਿਹੜੀ seasonal allergy ਹੈ ਹਾਂ ਉਹਦਾ ਹੈਗਾ ਇਲਾਜ, you can get allergy shots. They're not that expensive but free ਵੀ ਨਹੀਂ ਹੈਗੇ ਤੇ ਉਹ ਹੌਲੀ we give you a little bit more and more every week and then your body gets used to it. They're not 100% but often they do work. Okay, ਡਾਕਟਰ ਸਾਹਿਬ ਮੈਂ ਤੁਹਾਡੇ ਜਿਸ ਤਰ੍ਹਾਂ ਤੁਸੀਂ ਹੁਣ ਨਰਸ ਦੀ ਗੱਲ ਕੀਤੀ ਵੀ ਲਾਈਫ ਥ੍ਰੈਟਨਿੰਗ ਪ੍ਰੋਬਲਮ ਹੈ, ਇਹਦੇ ਨਾਲ ਮੈਂ ਮੇਰੀ ਕੋਸ਼ਿਸ਼ ਕਹਿੰਦੀ ਹੈ ਕਿ ਮੈਂ ਉਹਨਾਂ ਲੋਕਾਂ ਨੂੰ ਵੀ ਹੱਥ ਬੰਨ੍ਹ ਕੇ ਰਿਕੁਐਸਟ ਕਰਦਾ ਵੀ ਜਿਹੜੇ ਜਿਨ੍ਹਾਂ ਨੂੰ ਨੌਲੇਜ ਨਹੀਂ, ਜੇ ਫਾਰ ਐਗਜ਼ਾਮਪਲ ਸਾਡੇ ਰੈਸਟੋਰੈਂਟਸ ਵਾਲੇ ਲੋਕ ਨੇ ਜਿੱਥੇ ਖਾਣਾ ਬਣਦਾ ਇੰਡੀਅਨ ਜਾਂ ਕੁਝ ਹੋਰ, ਜਦੋਂ ਜਿਹੜੇ ਬੰਦਿਆਂ ਨੂੰ ਪ੍ਰੋਬਲਮ ਹੁੰਦੀ ਹੈ ਉਹ ਜਾ ਕੇ ਪੁੱਛਦੇ ਨੇ, ਜੀ ਤਾਂ ਹਰੇਕ ਦਾ ਕਰਦਾ ਨਾ ਵੀ ਮੈਂ ਵੀ ਰੈਸਟੋਰੈਂਟ ਵਿੱਚ ਜਾ ਕੇ ਖਾਵਾਂ, ਮੈਂ ਵੀ ਮਠਿਆਈਆਂ ਖਾਵਾਂ। ਤੇ ਜਦੋਂ ਪੇਰੈਂਟਸ ਜਾਂਦੇ ਨੇ ਜਾਂ ਕੰਸਰਨਡ ਬੰਦਾ ਜਾਂਦਾ ਉਹ ਪੁੱਛਦਾ ਵੀ ਮੈਨੂੰ ਪੀਨਟਸ ਤੋਂ ਐਲਰਜੀ ਆ, ਕੋਈ ਇਹਦੇ 'ਚ ਨਟਸ ਤਾਂ ਨਹੀਂ ਪਾਏ? ਉਹ ਕਹਿੰਦੇ ਨਹੀਂ ਜੀ ਕੁਝ ਨਹੀਂ ਜੀ, ਇਹ ਤਾਂ ਪਾਈ ਨਹੀਂ ਜੀ। ਉਹ ਐਵੇਂ ਤੁੱਕਾ ਨਾ ਮਾਰਿਆ ਕਰੋ, ਕਿਸੇ ਦੀ ਜ਼ਿੰਦਗੀ ਦਾ ਸਵਾਲ ਹੈ ਤੇ ਜੇ ਕੋਈ ਨੁਕਸਾਨ ਹੋਗਾ ਨਾਲ ਤੁਹਾਨੂੰ ਕੋਰਟਾਂ ਦੇ ਵਿੱਚ ਤੁਰਨਾ ਪਊਗਾ। ਸੋ ਇਸ ਕਰਕੇ ਮੇਕ ਸ਼ੋਰ ਕਰੋ ਜਦੋਂ ਵੀ ਕੋਈ ਆਨਸਰ ਕਰਨਾ ਗੈਸ ਵਰਕ ਨਾ ਕਰੋ। ਮੈਨੂੰ ਯਾਦ ਹੈ ਲੌਂਗ ਟਾਈਮ ਅਗੋ ਅਬਾਊਟ 10-15 years ago ਬਰੈਂਪਟਨ 'ਚ ਅਸੀਂ ਕਿਸੇ ਸਟੋਰ ਤੇ ਗਏ, ਉਹਨਾਂ ਨੇ ਦੱਸਿਆ ਵੀ ਸਾਡੇ ਬੱਚੇ ਨੂੰ ਲਾਈਫ ਥ੍ਰੈਟਨਿੰਗ ਪ੍ਰੋਬਲਮ ਹੈ ਤੇ ਕੋਈ ਮਠਿਆਈ ਚਾਹੀਦੀ ਹੈ ਜਿਹਦੇ ਵਿੱਚ ਨਟਸ ਨਾ ਹੋਣ। ਉਹ ਕਹਿੰਦੇ ਜੀ ਇਹ ਬਰਫੀ ਦੇ ਵਿੱਚ ਕੋਈ ਨਟ ਨਹੀਂ ਹੈ, 100% ਕੋਈ ਗੱਲ ਨਹੀਂ। ਮੈਂ ਕਿਹਾ ਦੇ ਦਿਓ। ਜਦੋਂ ਉਹਨੇ ਦਿੱਤੀ ਡੱਬਾ ਖੋਲ੍ਹਿਆ ਉਹਦੇ ਉੱਤੇ ਨਟ ਲੱਗਿਆ ਸੀ, ਬਦਾਮ ਪਿਆ ਸੀ। ਮੈਂ ਕਿਹਾ ਹੈਗੀ ਇਹਦਾ, ਕਹਿੰਦਾ ਅੱਛਾ ਲਓ ਜੀ ਚੱਕ ਦਿੰਦੇ ਹਾਂ। ਉਹਨੂੰ ਪਤਾ ਹੀ ਨਹੀਂ ਵੀ ਇਹ ਹੁੰਦੀ ਕਿਹੜੀ ਬਲਾ ਹੈ, ਕੀ ਲਾਈਫ ਥ੍ਰੈਟਨਿੰਗ ਹੈ। ਸੋ ਇਸ ਤਰ੍ਹਾਂ ਦੇ ਤੁੱਕੇ ਨਾ ਮਾਰੋ, ਆਪਣੇ ਪੈਸੇ ਕਮਾਉਣ ਦੇ ਲਈ ਕਿਸੇ ਦੀ ਜ਼ਿੰਦਗੀ ਨਾਲ ਨਾ ਖੇਡੋ। ਤੁਸੀਂ ਜੇ ਤੁਸੀਂ ਆਈਸਕ੍ਰੀਮ ਦੀ ਕੋਈ ਸ਼ਾਪ ਹੈ ਜਾਂ ਕੋਈ ਰੈਸਟੋਰੈਂਟ ਹੈ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਤੁਸੀਂ ਸਰਵਿਸ ਕਰਦੇ ਹੋ, ਈਵਨ ਜੇ ਤੁਸੀਂ ਘਰੇ ਵੀ ਗੈਸਟ ਬਣਾਉਂਦੇ ਹੋ ਨਾ ਕਿਸੇ ਨੂੰ, ਤੇ ਜੇ ਤੁਹਾਨੂੰ ਜੇ ਪਤਾ ਵੀ ਕਿਸੇ ਦੇ ਬੱਚੇ ਨੂੰ ਜਾਂ ਕਿਸੇ ਨੂੰ ਵੀ ਪੀਨਟ ਬਟਰ ਤੋਂ ਜਾਂ ਪੀਨਟ ਤੋਂ ਐਲਰਜੀ ਹੈ, ਆਪਣੇ ਘਰ ਦੇ
ਵਿੱਚ ਉਹ ਪੀਨਟ ਬਟਰ ਨਾ ਰੱਖੋ, ਨਾ ਖਾਓ, ਕਿਉਂਕਿ ਉਹਦੀ ਸਮੈਲ ਸਾਰੇ ਘਰ 'ਚ ਰਹਿੰਦੀ ਹੈ, ਉਹਦੇ ਨਾਲ ਪ੍ਰੋਬਲਮ ਹੋ ਜਾਂਦੀ ਹੈ। ਇਹ ਤਾਂ ਆਪਾਂ ਚਾਹੁੰਦੇ ਹਾਂ ਨਾ ਸਰਬੱਤ ਦਾ ਭਲਾ, ਕਿ ਲੋਕਾਂ ਦਾ ਫਾਇਦਾ ਹੋਵੇ, ਪਰ ਸਾਡੀ ਜਾਣੇ ਜਾਂ ਅਣਜਾਣੇ 'ਚ ਇਸ ਤਰ੍ਹਾਂ ਦੀ ਗਲਤੀ ਕੀਤੀ ਨਾ, ਕਿਸੇ ਦੀ ਲਾਈਫ ਥ੍ਰੈਟਨਿੰਗ, ਲਾਈਫ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਸੋ ਪਲੀਜ਼ ਉਹ ਨਾ ਕਰੋ। ਸੋ ਅੱਜ ਡਾਕਟਰ ਸਾਹਿਬ ਨੇ ਬੜਾ ਡਿਟੇਲ ਦੇ ਵਿੱਚ ਦੱਸਿਆ, ਕੋਈ ਡਰਾਉਣ ਵਾਲੀ ਗੱਲ ਨਹੀਂ, ਪਰ ਸੱਚਾਈ ਨੂੰ ਸੱਚਾਈ ਮੰਨ ਕੇ ਚੱਲੋ, ਕਿ ਦੂਜੇ ਦਾ ਦੁੱਖ ਵੀ ਸਮਝੋ ਕੀ ਗੱਲ ਆ। ਸਕੂਲ 'ਚ ਬੱਚਿਆਂ ਨੂੰ ਪੀਨਟ ਬਟਰ ਬਿਲਕੁਲ ਨਾ ਭੇਜੋ। ਜੇ ਕੋਈ ਬਿਜ਼ਨਸ ਕਰਦੇ ਨੇ ਉਹਦੇ ਵਿੱਚ ਖਿਆਲ ਰੱਖੋ ਤੇ ਉਹਨਾਂ ਨੂੰ, ਕਸਟਮਰ ਨੂੰ ਦੱਸੋ ਵੀ ਇਹਦੇ ਵਿੱਚ ਹੈਗਾ ਜਾਂ ਨਹੀਂ ਹੈਗਾ। ਕਈ ਵਾਰ ਕੀ ਹੁੰਦਾ ਕਿ ਤੁਸੀਂ ਸਬਜ਼ੀਆਂ ਬਣਾਉਣੇ ਆ, ਖੀਰ ਬਣਾਉਣੇ ਆ, ਕੋਈ ਸ਼ਾਹੀ ਪਨੀਰ ਬਣਾਉਣੇ ਆ, ਉਹਦੇ ਵਿੱਚ ਨਟ ਇੱਧਰ ਉੱਧਰ ਹੱਥ ਲਾ ਕੇ ਮੂੰਹ 'ਚ ਫੱਕਾ ਮਾਰਿਆ ਹੁੰਦਾ ਬਦਾਮਾਂ ਦਾ ਵਿੱਚ ਹੀ, ਉਹਦੇ ਸਿੱਟ ਦਿੰਦੇ ਆ, ਉਹਦੇ ਨਾਲ ਪ੍ਰੋਬਲਮ ਹੋ ਜਾਊਗੀ। ਸੋ ਟੇਕ ਇਟ ਸੀਰੀਅਸ। ਮੇਰਾ ਖਿਆਲ ਹੈ ਕਿ ਜਿਹੜੇ ਵੀ ਦਰਸ਼ਕ ਆ ਸਾਡਾ ਪ੍ਰੋਗਰਾਮ ਸੁਣ ਰਹੇ ਹੋਣਗੇ, ਉਹਨਾਂ ਨੂੰ ਕੁਝ ਨਾ ਕੁਝ ਇਹਦੀ ਅਵੇਅਰਨੈਸ ਹੈਗੀ ਕਿ ਐਲਰਜੀਜ਼ ਦੇ ਕੀ ਪ੍ਰੋਬਲਮਸ ਨੇ। ਸੋ ਨੈਕਸਟ ਵੀਕ ਸਾਡੇ ਨਾਲ ਗੁਰਪ੍ਰੀਤ ਢਿੱਲੋਂ, ਜਿਹੜੇ ਕਿ ਇੱਕ ਰੀਜਨਲ ਕਾਉਂਸਲਰ ਨੇ ਬਰੈਂਪਟਨ ਤੋਂ, ਅਸੀਂ ਬਰੈਂਪਟਨ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਨੇ, ਕੋਈ ਸਕੂਲ ਦੇ ਵਿੱਚ ਪ੍ਰੋਬਲਮ ਬੱਚਿਆਂ ਦੀ ਹੈ, ਡਰੱਗਸ ਦੀ ਹੈ, ਐਜੂਕੇਸ਼ਨ ਦੀ ਪ੍ਰੋਬਲਮ ਹੈ, ਰੋਡਸ ਦੀ ਹੈ, ਲਾਇਬ੍ਰੇਰੀ ਦੀ ਹੈ, ਸਪੋਰਟਸ ਦੀ ਹੈ, ਉਹਦੇ ਉੱਤੇ ਡਿਫਰੈਂਟ ਟੌਪਿਕ ਨੂੰ ਲੈ ਕੇ ਗੱਲਬਾਤ ਕਰਾਂਗੇ। ਤੇ ਨਾਲ ਹੀ ਅੱਜ ਪੈਟਰਿਕ ਬਰਾਊਨ ਜਿਹੜੇ ਸਾਡੇ ਮੇਅਰ ਨੇ, ਉਹਨਾਂ ਨਾਲ ਮੇਰੀ ਮੈਸੇਜ ਹੋਈ ਹੈ, ਉਹ ਵੀ ਸ਼ਾਰਟਲੀ ਸਾਡੇ ਕੋਲ ਆਉਣਗੇ। ਅਸੀਂ ਉਹਨਾਂ ਨੂੰ ਵੀ ਬੜੇ ਕੁਐਸਚਨ ਕਰਾਂਗੇ, ਕਿਉਂਕਿ ਹੁਣ ਅਕਤੂਬਰ 'ਚ ਇਲੈਕਸ਼ਨ ਆਉਣੀਆਂ ਨੇ, ਪੋਲੀਟੀਸ਼ੀਅਨਸ ਨੇ ਵੀ ਆਉਣਾ, ਉਹਨਾਂ ਨਾਲ ਵੀ ਗੱਲਬਾਤ ਕਰਿਆ ਕਰਾਂਗੇ, ਪਰ ਅਸੀਂ ਹੈਲਥ ਦਾ ਇਸ਼ੂ ਨਹੀਂ ਬੰਦ ਕਰਦੇ। ਸੋ ਅੱਜ ਸਾਡਾ ਜਿਹੜਾ ਪ੍ਰੋਗਰਾਮ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਨੈਕਸਟ ਵੀਕ ਮਿਸਟਰ ਗੁਰਪ੍ਰੀਤ ਢਿੱਲੋਂ ਜਿਹੜੇ ਰੀਜਨਲ ਕਾਉਂਸਲਰ, ਉਹਨਾਂ ਨੂੰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਰੱਬ ਰਾਖਾ। ਸਤਿ ਸ਼੍ਰੀ ਅਕਾਲ। ਥੈਂਕ ਯੂ ਵੈਰੀ ਮਚ।